Okay, starting with the reading discussion, part 1 video. And here I will read a paragraph for you. These are the first 10 lines. Let us read it. This may seem a pointless question today. एक तरह का pointless मतलब question है मेरा ਆਪਾਂ ਕਹਿੰਦੇ ਆ pointless ਹੈ ਜਮਾ surrounded as we are by thousands of photographs most of us take for granted that in addition to supplying information and seducing customer मतलब ਆਪਾਂ images ਨਾਲ surrounded ਹੋਇਆ ਹਰ ਤਰ੍ਹਾਂ ਤੇ ਇੱਕ ਤਰ੍ਹਾਂ ਦਾ ਡਿਨਾਏਬਲ ਕੁਐਸਚਨ ਆਪਾਂ ਡਿਨਾਈ ਨਹੀਂ ਕਰ ਸਕਦੇ ਜਿਹੜੀ ਇਹ ਕੈਮਰਾ ਇਮੇजेस ਹੈ ਆਪਾਂ ਯੂਜ਼ ਕਰਦੇ ਡੈਕੋਰੇਸ਼ਨ ਵਾਸਤੇ ਫॉर ਸਪਿਰਚੁਅਲ ਇਨਰਿਚਮੈਂਟ ਸਪਿਰਚੁਅਲ ਮਤਲਬ ਹੌਲੀ ਇਮੇजेस ਹੋ ਗਈਆਂ ਰਿਲੀਜੀਅਨ ਇਮੇजेस ਹੋ ਗਈਆਂ ਉਹ ਆਪਾਂ ਨੂੰ ਉਸ ਦੀ ਇਨਰਿਚਮੈਂਟ ਪ੍ਰੋਵਾਈਡ ਕਰਦੇ ਉਹ ਆਪਾਂ ਦਰਸਾਉਂਦੇ ਆ ਐਂਡ ਪ੍ਰੋਵਾਈਡ ਸਿਗਨੀਫੀਕੈਂਟ ਇਨਸਾਈਟਸ ਇਨ ਦ ਪਾਸਿੰਗ ਸੀਨ ਜੋ ਸੀਨ ਪਾਸ ਹੋ ਗਿਆ ਹੁੰਦਾ ਉਸ ਦੇ ਆਪਾਂ ਨੂੰ ਉਹ ਵਿਊਜ਼ ਪ੍ਰੋਵਾਈਡ ਕਰਦਾ ਹੈ but in the decades following the discovery of photography this question reflected the search of the ways to fit the mechanical medium into the traditional schemes of the artistics ਐਕਸਪ੍ਰੈਸ਼ਨ ਬਟ ਇਹੀ ਚੀਜ਼ਾਂ ਨੇ ਪਿਛਲੇ ਕੁਝ ਡਿਕੇਡਸ ਤੋਂ ਇੱਕ ਡਿਕੇਡ ਦੇ 10 ਸਾਲ ਹੁੰਦੇ ਪਿਛਲੇ ਕੁਝ ਸਾਲਾਂ ਤੋਂ ਇਹ ਆਪਾਂ ਨੂੰ ਫੋਲੋਇੰਗ ਦ ਡਿਸਕਵਰੀ ਆਫ ਫੋਟੋਗ੍ਰਾਫੀ ਦਿਸ ਕੁਐਸਚਨ ਰਿਫਲੈਕਟਡ ਸਰਚ ਆਫ ਵੇਜ਼ ਟੂ ਫਿਟ ਇਹ ਕਿਵੇਂ ਇਸ ਦੇ ਵਿੱਚ ਫਿੱਟ ਹੋਣਾ ਇਹ ਆਰਟ ਦੇ ਵਿੱਚ ਕਿਵੇਂ ਫਿੱਟ ਹੋਣਾ ਬਹੁਤ ਜ਼ਿਆਦਾ ਡਿਫਿਕਲਟ ਪੁਆਇੰਟ ਆਫ ਵਿਊ ਸੀਗਾ ਉਸ ਟਾਈਮ ਦੇ ਵਾਸਤੇ ਇਸ ਦੇ ਬੇਸ ਦੇ ਉੱਤੇ ਇੱਕ ਕੁਐਸਚਨ ਹੈ ਕੁਐਸਚਨ ਨੰਬਰ 27 ਬਿਲਕੁਲ ਥੋੜੇ ਐਡਜਸਟੈਂਟ ਸਕਰੀਨ ਦੇ ਉੱਤੇ ਤੁਹਾਨੂੰ ਦਿਖ ਸਕਦਾ ਹੈ ਵਾਟ ਇਜ਼ ਦ ਰਾਈਟਰ ਮੇਨ ਪੁਆਇੰਟ ਇਨ ਦ ਫਸਟ ਪੈਰਾਗ੍ਰਾਫ ਜਿਹੜਾ ਆਪਾਂ ਰੀਡ ਕੀਤਾ ਉਹ 10 ਲਾਈਨਾਂ ਦਾ ਉੱਥੇ ਉਹ ਮੇਨ ਪੁਆਇੰਟ ਆਫ ਵਿਊ ਪੁੱਛ ਰਹੇ ਕੀ ਹੈ that answer is photography has not always been a readily accepted art form ਆਪਾਂ ਲਾਸਟ ਲਾਈਨ ਦੇ ਵਿੱਚ ਇਹੀ ਪੜਿਆ ਸੀਗਾ ਨਾ ਵੀ ਫੋਟੋਗ੍ਰਾਫੀ ਬਹੁਤ ਇੱਕ ਤਾਂ ਹੈ ਪੁਆਇੰਟਲੈਸ ਕੁਐਸਚਨ ਹੈ ਕਿ ਆਪਾਂ ਅੱਜ ਕੱਲ੍ਹ ਉਸ ਨੂੰ ਯੂਜ਼ ਕਰ ਰਹੇ ਹਾਂ ਬਟ ਕਹਿੰਦੇ ਪਾਸਟ ਟਾਈਮਸ ਦੇ ਵਿੱਚ ਉਸ ਨੂੰ ਅਸੈਪਟ ਨਹੀਂ ਕੀਤਾ ਗਿਆ ਸੀ ਜਿਵੇਂ ਹੀ ਉਹ ਆਈ ਸੀ ਉਸ ਨੂੰ ਰੈਡੀਲੀ ਅਸੈਪਟ ਨਹੀਂ ਕੀਤਾ ਗਿਆ ਸੀ ਫੋਟੋਗ੍ਰਾਫੀ ਹੈਜ਼ ਨਾਟ ਆਲਵੇਜ਼ ਬੀਨ ਅ ਰੈਡੀਲੀ ਅਸੈਪਟਡ ਆਰਟ ਫਾਰਮ ਉਸ ਨੂੰ ਵੀ ਟਾਈਮ ਲੱਗਿਆ ਸੀ ਲੋਕਾਂ ਨੂੰ ਅਸੈਪਟ ਕਰਨ ਨੂੰ ਕਿਉਂਕਿ ਉਸ ਨੂੰ ਇੱਕ ਤਰ੍ਹਾਂ ਦਾ ਆਰਟ ਫਾਰਮ ਨਹੀਂ ਸਮਝਦੇ ਸੀਗੇ ਆਪਾਂ ਅਗਲੇ ਪੈਰਾਗ੍ਰਾਫs ਦੇ ਵਿੱਚ ਪੜਾਂਗੇ ਕੁਝ ਆਥਰਸ ਹੈ ਜਿਹੜੇ ਇਸ ਨੂੰ ਕ੍ਰਿਟਿਸਾਈਜ਼ ਕਰ ਰਹੇ ਸੀਗੇ the much publicized pronouncement by the painter Paul Decher ਇੱਥੇ ਦੇਖੋ ਪੇਂਟਰ ਦਾ ਨਾਮ ਹੈ Paul Decher ਤੁਸੀਂ ਇਸ ਨੂੰ ਮਾਰਕ ਕਰ ਲਓ that the ਕਿਉਂਕਿ ਅੱਗੇ ਇਸ ਤਰ੍ਹਾਂ ਦੇ ਕੁਐਸਚਨਸ ਹੈਗੇ ਆਪਣੇ ਕੋਲ ਜਿਹੜੇ ਆਪਣੇ ਆਪਾਂ ਆਥਰ ਨੇਮਸ ਆਥਰ ਵਾਲੇ ਕੁਐਸਚਨ ਨੇ ਉਹ ਵਾਲੇ ਕੁਐਸਚਨ ਹੈ ਤਾਂ ਆਪਾਂ ਨੂੰ ਹੈਲਪ ਮਿਲੇਗੀ ਇਸ ਚੀਜ਼ ਤੋਂ ਆਪਣਾ ਟਾਈਮ ਨਹੀਂ ਵੇਸਟ ਹੋਏਗਾ ਜ਼ਿਆਦਾ that the daguerreotype ਡੈਗਿਊਰੋਟਾਈਪ ਹੁੰਦਾ ਇੱਕ ਤਰ੍ਹਾਂ ਦਾ ਨੇਮ ਗਿਵਨ ਹੁੰਦਾ ਹੈ ਜਿਹੜਾ ਆਪਾਂ ਕਿਸੇ ਕਮਰਸ਼ੀਅਲ ਫੋਟੋਗ੍ਰਾਫ ਨੂੰ ਦੇ ਦਿੰਦੇ ਹਾਂ ਕਮਰਸ਼ੀਅਲ ਕੋਈ ਫੋਟੋਗ੍ਰਾਫ ਹੁੰਦੀ ਹੈ ਉਸ ਨੂੰ ਡੈਗਿਊਰੋਟਾਈਪ ਕਿਹਾ ਜਾਂਦਾ ਹੈ ਸਿਗਨਲ ਦ ਐਂਡ ਆਫ ਪੇਂਟਿੰਗ ਇਜ਼ perplexing because this clever artist also forgets the usefulness of the medium for the graphic artist in a letter written in 1839 ਇਸਨੇ ਇੱਕ ਤਰ੍ਹਾਂ ਦਾ ਕ੍ਰਿਟਿਸਾਈਜ਼ ਕੀਤਾ ਸੀਗਾ ਵੀ ਫੋਟੋਗ੍ਰਾਫਸ ਨੂੰ ਵੀ ਇਹ ਇੱਕ ਤਰ੍ਹਾਂ ਦਾ ਆਰਟ ਫਾਰਮ ਤੋਂ ਡਿਫਰੈਂਟ ਫਾਰਮ ਹੈ ਇਸਨੇ ਆਪਣੀ ਇੱਕ ਰਿਟਨ ਲੈਟਰਸ ਦੇ ਵਿੱਚ ਲਿਖਿਆ ਸੀ 1839 ਦੇ ਵਿੱਚ nevertheless it is symptomatic the swing between the outright rejections and the qualified acceptance of the medium that was fairly typical of the artistic establishment discussion of the role of the photography in the art was especially situated in France ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਇੱਕ ਤਰ੍ਹਾਂ ਦਾ ਰਿਜੈਕਸ਼ਨ ਕ੍ਰੀਏਟ ਹੋਈ ਵੀ ਹਾਂ ਇੱਕ ਤਰ੍ਹਾਂ ਦੇ ਇਹ ਆਰਟ ਫਾਰਮ ਨਹੀਂ ਹੈ ਇਸ ਨੂੰ ਆਰਟ ਫਾਰਮ ਤੋਂ ਡਿਫਰੈਂਟ ਮੰਨਣਾ ਚਾਹੀਦਾ ਇੱਕ ਤਰ੍ਹਾਂ ਦੀ ਐਵੇਂ ਦੀ ਫੋਟੋਗ੍ਰਾਫੀ ਦੇ ਰਿਲੇਟਡ debate ਉੱਠੀ ਫਰਾਂਸ ਦੇ ਵਿੱਚ where international policies of the time had created a large pool of artists ਇੱਕ ਤਰ੍ਹਾਂ ਦਾ ਲਾਰਜ ਪੂਲ ਵੋਟਿੰਗ ਕੀਤੀ ਗਈ ਆਰਟਿਸਟ ਦੇ ਦੁਆਰਾ ਸਾਰੇ ਜਿੰਨੇ ਵੀ ਆਰਟਿਸਟ ਸੀਗੇ ਉਹਨਾਂ ਦੁਆਰਾ ਵੋਟਿੰਗ ਕੀਤੀ ਗਈ ਬਟ ਇਟ ਵਾਸ ਆਲਸੋ ਟੇਕਨ ਅਪ ਬਾਈ ਇੰਪੋਰਟੈਂਟ ਵੌਇਸਿਸ ਇਨ ਇੰਗਲੈਂਡ ਦੇ ਵਿੱਚ ਵੀ ਇਸ ਤਰ੍ਹਾਂ ਨੂੰ ਮਤਲਬ ਇਸ ਨੂੰ ਇੰਪੋਰਟੈਂਟ ਵੌਇਸਿਸ ਦੇ ਤਰ੍ਹਾਂ ਲਿਆ ਗਿਆ ਉੱਥੇ ਵੀ ਪੋਲ ਕੀਤੇ ਗਏ ਉੱਥੇ ਵੀ ਲੋਕਾਂ ਨੇ ਇਸ ਨੂੰ ਐਜ਼ ਅ ਡਿਸਕਸ਼ਨ ਟੌਪਿਕ ਸਮਝਿਆ in both countries public interest in this topic was a reflection of the belief that national stature and achievement in the arts were related stature ਇੱਥੇ ਆਪਾਂ ਕਹਿ ਸਕਦੇ ਹਾਂ ਇੱਕ ਇੰਪੋਰਟੈਂਟ ਨੇਸ਼ਨ ਵਾਸਤੇ ਕੁਝ ਇੰਪੋਰਟੈਂਟ ਚੀਜ਼ ਹੈ ਠੀਕ ਹੈ ਇੱਕ ਤਰ੍ਹਾਂ ਦੀ ਆਪਣੇ ਨੇਸ਼ਨ ਨੂੰ ਰੀਪ੍ਰੈਜ਼ੈਂਟ ਕਰ ਸਕਦੀ ਹੈ ਇਸ ਦੇ ਬੇਸ ਦੇ ਉੱਤੇ ਇੱਕ ਕੁਐਸਚਨ ਹੈ ਲਾਸਟ ਲਾਈਨਸ ਦੇ ਵਿੱਚ ਹੀ what public view about artistics was shared by the French and the English French ਵਾਸਤੇ ਆਪਾਂ ਨੂੰ ਉਹਨਾਂ ਨੇ ਫਰਾਂਸ ਦੇਤਾ ਫਰਾਂਸ ਦੇ people and the English ਵਾਸਤੇ ਇੰਗਲੈਂਡ people clear ਦੋ ਪੀਪਲ ਹੋ ਗਏ ਫ੍ਰੈਂਚ ਐਂਡ ਇੰਗਲਿਸ਼ ਆਪਾਂ ਨੂੰ ਪਤਾ ਲੱਗ ਗਿਆ ਸਿੱਧਾ ਆਪਣੇ ਕੀਵਰਡ ਕੀ ਪੁਆਇੰਟਸ ਤਾਂ ਇੱਥੇ ਆ ਗਏ ਫ੍ਰੈਂਚ ਐਂਡ ਇੰਗਲਿਸ਼ ਇਸ ਤੋਂ ਬਾਅਦ ਆਪਾਂ ਅੱਗੇ ਕੁਐਸਚਨ ਦਾ ਪੁਆਇੰਟ ਆਫ ਵਿਊ ਪੜ੍ਹ ਲਈ ਕੀ ਹੈ ਵਟ ਪਬਲਿਕ ਵਿਊ ਪੁਆਇੰਟ ਅਬਾਊਟ ਆਰਟਿਸਟ ਵਾਸ ਕੀ ਪਬਲਿਕ ਵਿਊ ਪੁਆਇੰਟ ਸ਼ੇਅਰ ਕੀਤਾ ਗਿਆ ਸੀਗਾ ਆਰਟਿਸਟ ਦੁਆਰਾ ਇੱਥੇ ਆਪਸ਼ਨਸ A B C D ਦਿੱਤੀਆਂ ਹੋਈਆਂ ਰੀਡ ਕਰੋ ਤਾਂ ਓਨਲੀ ਆਪਸ਼ਨ ਡੀ ਰੀਡ ਕਰ ਲਓ ਜਿਹੜਾ ਆਨਸਰ ਸਹੀ ਹੈ that artist success raised a country's international profile ਜੇ ਆਰਟਿਸਟਿਕ ਸਕਸੈਸ ਰੇਟ ਹੈ ਤਾਂ ਉਹ ਕੀ ਕਰਦਾ ਆਪਣਾ ਇੰਟਰਨੈਸ਼ਨਲ ਪ੍ਰੋਫਾਈਲ ਨੂੰ ਰੇਜ਼ ਕਰਨ ਦਾ ਉਰੇ ਦਿੱਤਾ ਸੀ ਨਾ that reflection of the national stature ਨੈਸ਼ਨਲ ਆਪਣਾ ਜਿਹੜਾ ਨੇਸ਼ਨ ਦਾ ਇੱਕ ਤਰ੍ਹਾਂ ਦੀ ਇੰਪੋਰਟੈਂਟ ਅਚੀਵਮੈਂਟ ਮੰਨਿਆ ਜਾਂਦਾ ਆਰਟ ਨੂੰ ਇੱਥੇ ਲਿਖਿਆ ਬਿਲਕੁਲ ਕਲੀਅਰ ਲਿਖਿਆ ਹੋਇਆ believe that national stature and the achievement in the art was related stature ਦਾ ਮਤਲਬ ਤੁਹਾਨੂੰ ਮੈਂ ਸਮਝਾ ਚੁੱਕਿਆ ਉਰੇ ਆਪਣਾ stature ਦਾ ਮਤਲਬ ਇੰਪੋਰਟੈਂਟ ਸੀਗਾ ਇੱਕ ਨੇਸ਼ਨ ਨੂੰ ਇੰਪੋਰਟੈਂਟਲੀ ਉਹ ਰਿਪਰੈਜ਼ੈਂਟ ਕਰੇਗਾ ਬਾਕੀ ਦੀ ਜੇ ਕੋਈ ਆਪਾਂ ਆਪਸ਼ਨਸ ਦੇਖੀਏ ਇੱਥੇ ਮੈਨੂੰ ਨਹੀਂ ਲੱਗਦੀ ਕੋਈ ਮੰਨਦੀ ਹੈ the only artist could reflect a culture artist ਆਪਣੇ ਕਲਚਰ ਵੈਲਿਊਜ਼ ਨਹੀਂ ਦਿੱਤਾ ਹੋਇਆ ਸੀਗਾ the only artist were qualified to judge photography ਸਿਰਫ ਜਿਹੜੇ ਆਰਟਿਸਟ ਕੁਆਲੀਫਾਈ ਕੀਤੇ ਨਹੀਂ ਕੀਤੇ ਐਵੇਂ ਦੀ ਕੋਈ ਗੱਲ ਨਹੀਂ ਹੈ ਦੈਟਸ ਵਾਈ ਇਟਸ ਨਾਟ ਗਿਵਨ ਆਪਸ਼ਨ ਮੰਨਦੀ ਹੀ ਨਹੀਂ the artist could lose
work as a result of photography ਐਵੇਂ ਦਾ ਕੋਈ ਕੁਝ discussion ਆਪਣੇ ਕੋਲ ਸੀਗੀ ਹੀ ਨਹੀਂ ਤਾਂ ਇਹ ਹੋ ਗਿਆ ਆਪਣਾ ਇਹ ਪੈਰਾਗ੍ਰਾਫ ਆਪਾਂ ਅਗਲੇ ਕੁਐਸਚਨ ਤੇ ਚੱਲਦੇ ਹਾਂ ਮੂਵਿੰਗ ਟੂ ਦ ਨੈਕਸਟ ਕੁਐਸਚਨਸ ਓਕੇ ਇੱਥੋਂ ਰੀਡ ਕਰ ਲਓ ਫਰਮ ਦ ਮੇਜ਼ ਆਫ ਕਨਫਲਿਕਟਿੰਗ ਸਟੇਟਮੈਂਟਸ ਮੇਜ਼ ਕੀ ਹੁੰਦਾ ਇੱਕ ਤਰ੍ਹਾਂ ਦੇ ਉਲਝਣ ਕਹਿ ਸਕਦੇ ਹਾਂ ਆਪਾਂ ਉਲਝੀ ਹੋਈ ਸਟੇਟਮੈਂਟ ਸੀਗੀਆਂ ਬਹੁਤ ਜ਼ਿਆਦਾ ਸਟੇਟਮੈਂਟ ਸੀਗੀਆਂ ਜਿਹੜੀਆਂ ਕਲੀਅਰ ਨਹੀਂ ਸੀਗੀਆਂ ਐਂਡ ਹੀਟਡ ਆਰਟੀਕਲਸ ਔਨ ਦਾ ਸਬਜੈਕਟ ਹੀਟਡ ਆਰਟੀਕਲਸ ਉਸਦੇ ਉੱਤੇ ਬਹੁਤ ਜ਼ਿਆਦਾ ਕੁਐਸਚਨਸ ਅਰਾਈਜ਼ ਹੋਏ ਲੋਕ ਕ੍ਰਿਟਿਸਾਈਜ਼ ਵੀ ਕਰ ਰਹੇ ਸੀਗੇ ਬਹੁਤ ਜ਼ਿਆਦਾ 3 ਮੇਨ ਪੋਜੀਸ਼ਨਸ ਅਬਾਊਟ ਦ ਪੋਟੈਂਸ਼ੀਅਲ ਆਫ ਕੈਮਰਾ ਆਰਟ ਇਮਰਜ ਇੱਥੋਂ 3 ਪੋਜੀਸ਼ਨਸ ਆਪਾਂ ਨੂੰ ਮਿਲ ਗਈਆਂ ਤਿੰਨ particular point of views ਕਹਿ ਸਕਦੇ ਹੋ ਤੁਸੀਂ ਉਹਨਾਂ ਨੂੰ particular point of view ਮਿਲ ਗਏ ਕਿਹੜੇ ਸੀਗੇ the simplest entertained by many painters in the sections of public was that photographs should not be considered art ਸਭ ਤੋਂ ਪਹਿਲੇ ਕਾਈਂਡ ਆਫ ਪੀਪਲ ਜਿਹੜਾ ਇੱਕ ਪੁਆਇੰਟ ਆਫ ਵਿਊ ਉਹ ਤਾਂ ਇਹ ਬਿਲਕੁਲ ਸਿੱਧਾ ਹੀ ਕਹਿ ਰਹੇ ਸੀਗੇ ਵੀ ਆਪਾਂ ਨੂੰ ਇਸ ਨੂੰ ਆਰਟ ਕੰਸੀਡਰ ਹੀ ਨਹੀਂ ਕਰਨਾ ਚਾਹੀਦਾ ਬਿਕੋਜ਼ ਦੇ ਵਰ ਮੇਡ ਵਿਦ ਅ ਮਕੈਨੀਕਲ ਡਿਵਾਈਸ ਐਂਡ ਫਿਜ਼ੀਕਲ ਕੈਮੀਕਲ ਫਿਨੋਮੀਨਨ ਸੈਟ ਅਪ ਬਾਈ ਅ ਹਿਊਮਨ ਐਂਡ ਸਪਿਰਿਟ ਉਹਨਾਂ ਨੇ ਇਹ ਸਿੱਧਾ ਦਰਸਾਤਾ ਸੀਗਾ ਇਸ ਚੀਜ਼ ਨੂੰ ਵੀ ਜਿਹੜੇ ਫੋਟੋਗ੍ਰਾਫਸ ਆ ਉਹ ਇੱਕ ਮਕੈਨੀਕਲ ਡਿਵਾਈਸ ਸੱਚ ਐਸ ਕੈਮਰਾ ਉਸ ਦੇ ਨਾਲ ਕਲਿੱਕ ਕੀਤੀ ਹੁੰਦੀ ਹੈ ਤੇ ਉਸ ਨੂੰ ਜਦ ਆਪਾਂ ਡਿਵੈਲਪ ਕਰਵਾਉਂਦੇ ਆ ਤਾਂ ਉਹ ਫਿਜ਼ੀਕਲ ਤੇ ਕੈਮੀਕਲ ਫਾਰਮ ਦੇ ਵਿੱਚ ਮਿਲਦੀ ਹੈ ਤਾਂ ਇਸ ਦੇ ਵਿੱਚ ਕਹਿੰਦੇ ਕੋਈ ਆਰਟ ਫਾਰਮ ਨਹੀਂ ਹੋਈ ਜੇ ਕੋਈ ਬੰਦਾ ਫੋਟੋਗ੍ਰਾਫ ਕਲਿੱਕ ਕਰ ਰਿਹਾ ਉਹ ਮਕੈਨੀਕਲ ਡਿਵਾਈਸ ਨਾਲ ਕੀਤੀ ਆਰਟ ਫਾਰਮ ਉਹ ਸਮਝਦੇ ਸੀਗੇ ਜਿਸ ਨੂੰ ਹਿਊਮਨ ਹੈਂਡ ਨਾਲ ਹੈਂਡਮੇਡ ਚੀਜ਼ ਨਾਲ ਬਣਾਇਆ ਜਾਏ To some camera images seem to have more in common with fabric produced by machinery in a mill than with a handmade creation ਉਹੀ ਗੱਲ ਗਈ ਹੋਈ ਹੈ ਕਹਿੰਦੇ ਉਹ ਸਾਰਾ ਫੈਬਰਿਕ ਪ੍ਰੋਡਿਊਸ ਹੁੰਦਾ ਮਸ਼ੀਨਰੀ ਪ੍ਰੋਡਿਊਸ ਹੁੰਦਾ ਉਸ ਦੇ ਵਿੱਚ ਕੋਈ ਹੈਂਡਮੇਡ ਇੰਸਪੀਰੇਸ਼ਨ ਨਹੀਂ ਮਿਲਦੀ ਆਪਾਂ ਨੂੰ ਇਸ ਦੇ ਬੇਸ ਦੇ ਉੱਤੇ ਇਸ ਪੈਰਾਗ੍ਰਾਫ ਦੇ ਵਿੱਚ ਦੋ ਕੁਐਸਚਨਸ ਹੈ ਰੀਡ ਕਰ ਲੈਂਦੇ ਹਾਂ ਇਨ ਦ अर्ਲੀ ਡੇਜ਼ ਆਫ ਫੋਟੋਗ੍ਰਾਫਸ ਓਪੀਨੀਅਨਸ ਔਨ ਇਟਸ ਫਿਊਚਰ ਬਟ ਡੈਸ਼ but 3 clear views emerged 3 views emerge ਹੋਏ ਆਪਾਂ ਨੂੰ ਫਸਟ ਪੈਰਾਗ੍ਰਾਫ 3 views ਦਿੱਤੇ ਸੀ 3 point of view ਬਣ ਰਹੇ ਸੀ ਉਹਨਾਂ ਨੇ 3 ਮੇਨ 3 ਕੀ ਹੋ ਗਿਆ ਔਰ ਇਹ ਆਪਣਾ कीवर्ड होगा 3 मेन व्यूज इमर्ज हो गए बट कहते ओपीनियंस ऑन फ्यूचर पर डैश ओपीनियंस की सीगियां लोगों दी मिक्स्ड ओपीनियंस सीगियां कन्फ्लिक्टिंग स्टेटमेंट मेज मिक्स्ड सीगियां मेज उलझियां हुई ਤਾਂ ਆਪਸ਼ਨ ਕੀ ਬਣਿਆ ਈ ਮਿਕਸਡ ਹੋਰ ਕੋਈ ਆਪਸ਼ਨ ਇਨਵੈਂਟਿਵ ਬੈਨੀਫੀਸ਼ੀਅਲ ਇਨਫੀਰੀਅਰ ਸਿਮਿਲਰ ਇੱਥੇ ਦੋ ਕੀ ਬਣਦੀਆਂ ਸਿਮਿਲਰ ਸੀ ਨਹੀਂ ਕਿਉਂਕਿ ਮੇਜ਼ ਦਿੱਤਾ ਹੋਇਆ ਤਾਂ ਕੰਟਰਡਿਕਟ ਹੋ ਹੀ ਰਿਹਾ ਦੈਟਸ ਅ ਮਿਕਸਡ ਉਸਦਾ ਆਨਸਰ ਬਣ ਗਿਆ ਨਾ ਹੀ ਜਸਟੀਫਾਈਡ ਬਣ ਸਕਦਾ ਠੀਕ ਹੈ next ਤੇ ਚੱਲਦੇ ਹਾਂ ਆਪਾਂ a large number of artists and ordinary people saw photographs as dash to paintings because of the way they were produced ਉਹ ਉਸ ਨੂੰ ਕੀ ਸਮਝਦੇ ਸੀਗੇ ਇੱਕ ਤਰ੍ਹਾਂ ਦਾ ਇਨਫੀਰੀਅਰ ਪੁਆਇੰਟ ਆਫ ਵਿਊ ਸਮਝਦੇ ਸੀਗੇ ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਇਹ ਕੁਝ ਜ਼ਿਆਦਾ ਇੰਪੋਰਟੈਂਟ ਨਹੀਂ ਹੈ ਕਿਉਂਕਿ ਇੱਕ ਤਾਂ ਹੈਂਡਮੇਡ ਹੈ ਨਹੀਂ ਆਬਵੀਅਸਲੀ ਮਸ਼ੀਨਰੀ ਨਾਲ ਬਣ ਰਿਹਾ ਇਸ ਕਰਕੇ ਉਸ ਨੂੰ ਇੱਕ ਤਰ੍ਹਾਂ ਦਾ ਇਨਫੀਰੀਅਰ ਸਮਝਦੇ ਸੀਗੇ ਪੁਆਇੰਟ ਆਫ ਵਿਊ ਐਨਦਰ ਬਾਕੀ ਅਗਲੇ ਕੁਐਸਚਨਸ ਨੈਕਸਟ ਸਲਾਈਡ ਤੇ ਉੱਤੇ okay पिछला पेज सीगा the second widely held view shared by painters some photographs and some critics was that photographs would be useful to art but should not be considered equal in creativeness to drawing and painting ਕੁਛ ਜਿਹੜੇ ਸੈਕੰਡ ਪੁਆਇੰਟ ਆਫ ਵਿਊ ਕੀ ਸੀਗਾ ਕਿ ਉਹ ਸਮਝਦੇ ਸੀਗੇ ਕਿ ਫੋਟੋਗ੍ਰਾਫਸ ਨੂੰ ਆਪਾਂ ਨੂੰ ਇੱਕ ਤਰ੍ਹਾਂ ਦਾ ਆਰਟ ਸਮਝ ਲੈਣਾ ਚਾਹੀਦਾ ਬਟ ਉਹਨਾਂ ਨੂੰ ਇਕੁਐਲਿਟੀ ਉਨੀ ਨਹੀਂ ਦੇਣੀ ਚਾਹੀਦੀ ਤੇ ਮਤਲਬ ਇੱਕ ਉਹ ਲੈਵਲ ਨਹੀਂ ਦੇਣਾ ਚਾਹੀਦਾ ਵੀ ਹਾਂ ਇਹ ਉਨੇ ਹੀ ਕ੍ਰੀਏਟਿਵ ਹੈ ਜਿੰਨੇ ਡਰਾਇੰਗ ਤੇ ਪੇਂਟਿੰਗ ਵਾਲੇ ਲੋਕ ਹੈ lastly by assuming that the process was comparable to other techniques such as etching and lithography photography techniques a fair number of individuals realized that ਜਦੋਂ ਇਹ ਚੀਜ਼ਾਂ ਉਹਨਾਂ ਨੇ ਟਰਾਈ ਕੀਤੀਆਂ ਓਕੇ ਜਦੋਂ etching and lithography ਵਾਲੇ ਮੈਥਡਸ ਅਪਲਾਈ ਕੀਤੇ ਤਾਂ ਉਹਨਾਂ ਨੂੰ ਰਿਅਲਾਈਜ਼ ਹੋਇਆ ਕਿ ਇੱਕ ਤਰ੍ਹਾਂ ਦਾ ਡਿਫਿਕਲਟ ਆਰਟ ਫਾਰਮ ਹੈ ਐਂਡ ਕੈਮਰਾ ਇਮੇਜਸ ਆਲਸੋ ਕੁਡ ਬੀ ਸਿਗਨੀਫਿਕੈਂਟ ਐਜ਼ ਹੈਂਡਮੇਡ ਵਰਕਸ ਇੱਕ ਤਰ੍ਹਾਂ ਦਾ ਇਹਨਾਂ ਨੂੰ ਵੀ ਸਿਗਨੀਫਿਕੈਂਸ ਦੇਣੀ ਚਾਹੀਦੀ ਹੈ ਉਨੀ ਹੀ ਇੰਪੋਰਟੈਂਸ ਦੇਣੀ ਚਾਹੀਦੀ ਹੈ ਜਿੰਨੀ ਕਿ ਆਪਾਂ ਹੈਂਡਮੇਡ ਵਰਕਸ ਨੂੰ ਦੇ ਰਹੇ ਹਾਂ ਆਫ ਆਰਟ and they might have a positive influence on the arts and culture in general ਉਹਨਾਂ ਦਾ ਵੀ ਇੱਕ ਤਰ੍ਹਾਂ ਦਾ positive influence ਇੱਕ ਤਰ੍ਹਾਂ ਦਾ positive ਆਪਾਂ ਇਹ ਕਹਿ ਸਕਦੇ ਹਾਂ ਪ੍ਰਭਾਵ ਪੈਣਾ ਚਾਹੀਦਾ ਲੋਕਾਂ ਦੇ ਉੱਤੇ ਜਦੋਂ ਆਪਾਂ ਆਰਟ ਤੇ ਕਲਚਰ ਦੀ ਗੱਲ ਕਰਦੇ ਹਾਂ ਜਰਨਲ ਦੇ ਵਿੱਚ ਹੁਣ ਇਸ ਦੇ ਉੱਤੇ ਆਪਣੇ ਦੋ ਕੁਐਸਚਨਸ ਹਨ another popular view was that photographs could a role to play in the art world despite the photograph being less dash despite of being less the photography ਇੱਕ ਡਿਫਰੈਂਟ ਦਾ ਪੁਆਇੰਟ ਆਫ ਵਿਊ ਉਹਨਾਂ ਦੇ ਵਿੱਚ ਅਰਾਈਜ਼ ਹੋ ਗਿਆ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਜਿਹੜੀ ਫੋਟੋਗ੍ਰਾਫਸ ਕਲਿੱਕ ਕਰਦੇ ਨੇ ਇਹ ਤਾਂ ਇਹ ਵੀ ਇੱਕ ਤਰ੍ਹਾਂ ਦੀ ਇਨਵੈਂਟਿਵ ਵੇ ਹੈ ਇਨਵੈਂਟਿਵ ਇੱਥੇ ਆਪਸ਼ਨ ਦਿੱਤੀ ਹੋਈ ਹੈ ਇਨੋਵੇਟਿਵ ਵੇ ਹੈ ਇਹ ਵੀ ਇੱਕ ਤਰ੍ਹਾਂ ਦਾ ਆਰਟ ਹੈ ਠੀਕ ਹੈ ਤਾਂ ਉੱਥੇ ਇਹ ਆਪਸ਼ਨ ਬਣ ਜਾਏਗੀ ਡਿਸਪਾਈਟ ਦਾ ਫੋਟੋਗ੍ਰਾਫ ਬੀਇੰਗ ਲੈਸ ਇਨਵੈਂਟਿਵ ਵੀ ਹਾਂ ਉਹਨਾਂ ਨੂੰ ਵੀ ਘੱਟ ਨਹੀਂ ਸਮਝਦਾ ਉਹ ਵੀ ਇਕੁਅਲ ਇੰਪੋਰਟੈਂਟ ਹੈ ਉਹਨਾਂ ਨੇ ਉਹਦੇ ਤੇ ਕਿਹਾ ਸੀ ਨਾ ਉਹਨਾਂ ਨੂੰ ਇਕੁਅਲੀ ਕੰਸੀਡਰ ਕਰਨਾ ਚਾਹੀਦਾ ਕ੍ਰੀਏਟਿਵਨੈਸ ਨੂੰ ਡਰਾਇੰਗ ਐਂਡ ਪੇਂਟਿੰਗ ਦੇ ਨਾਲ this line finally a smaller number of people suspected that the impact of photography on art and society could be society ਦੇ ਉੱਤੇ ਕੀ ਇਫੈਕਟ ਹੋ ਸਕਦਾ ਹੈ ਇਸ ਪਾਰਟਿਕੂਲਰ ਚੀਜ਼ ਦੇ ਉੱਤੇ ਇੱਥੇ ਆਪਾਂ ਨੂੰ ਲਾਸਟ ਦੇ ਵਿੱਚ ਦਿੱਤਾ ਸੀਗਾ significant has made a work of the art that might have a positive influence on the arts and a culture in general positive influence ਹੋਏਗਾ ਤਾਂ positive ਉਰੇ ਕਿਹੜੀ ਚੀਜ਼ ਆਪਾਂ ਨੂੰ ਪੈਰਾਗ੍ਰਾਫ ਦੇ ਵਿੱਚ ਉਰੇ ਆਪਸ਼ਨ ਦੇ ਵਿੱਚ ਦਿਖ ਰਹੀ ਹੈ
beneficial benefit ਹੀ ਇੱਕ ਤਰ੍ਹਾਂ ਦਾ ਕੀ ਹੁੰਦਾ positive ਹੁੰਦਾ ਜੇ ਕਿਸੇ ਦਾ benefit ਨਾ ਹੋਵੇ ਤਾਂ negative ਹੁੰਦਾ ਤਾਂ positive thing ਕੀ ਹੈ beneficial moving to the next questions okay reading discussion part 2 ਇਹ ਅਗਲੇ ਵੀਡੀਓ ਵਿੱਚ ਆਉਂਦੇ